ਬਲੈਸਿੰਗ ਆ ਸਾਡੇ ਵੱਲ ਗੁੱਡ ਵਿਸ਼ਸ ਆ ਸਾਰਿਆਂ ਨੂੰ ਮੁਬਾਰਕਾਂ ਔਰ ਮਾਈਕ ਹੈਂਡ ਓਵਰ ਟੂ ਸਾਡੇ ਬਹੁਤ ਹੀ ਸਤਿਕਾਰਯੋਗ ਮੇਰਾ ਛੋਟਾ ਵੀਰ ਧੰਨਵਾਦ ਜੀ ਥੈਂਕ ਯੂ ਜੀ ਹੈਲੋ ਸੋ ਮਿਹਰਬਾਨੀ ਸ਼ੁਕਰੀਆ ਜੀ ਬਹੁਤ ਹੀ ਵਧੀਆ ਢੰਗ ਤਰੀਕੇ ਨਾਲ ਹਾਜ਼ਰੀ ਲੱਗ ਗਏ ਨੇ ਮੇਰੇ ਵੀਰ ਸੋ ਮਰਦੇ ਨੇ ਸਾਡੇ ਬਹੁਤ ਹੀ ਸਤਿਕਾਰਯੋਗ ਰਾਜਦੀਪ ਅਟਵਾਲ ਜੀ ਜੋ ਕਿ ਇਸ ਦਰਬਾਰ 'ਤੇ ਹਾਜ਼ਰੀ ਲਗਾਉਣ ਵਾਸਤੇ ਆਏ ਨੇ ਜੀ ਹਾਂ ਜੀ ਰਾਜਦੀਪ ਅਟਵਾਲ ਜੀ ਨੂੰ ਬਾਕੀ ਜਿੰਨੇ ਵੀ ਸਿੰਗਰ ਇਸ ਦਰਬਾਰ 'ਤੇ ਆਏ ਨੇ ਸਾਰਿਆਂ ਨੂੰ ਜੀ ਹਾਂ ਜੀ ਮਰਨਾ ਧਰਮ ਤੋਂ ਕੌਮ ਦੀ ਸ਼ਾਨ ਹੁੰਦੀ ਅਤੇ ਨਿੱਤ ਮਰਦੇ ਨੇ ਲੋਕ ਹਜ਼ਾਰ ਮੀਆਂ ਮਰਨਾ ਧਰਮ ਤੋਂ ਕੌਮ ਦੀ ਸ਼ਾਨ ਹੁੰਦੀ ਤੇ ਨਿੱਤ ਮਰਦੇ ਨੇ ਲੋਕ ਹਜ਼ਾਰ ਮੀਆਂ ਜਿਹੜੇ ਮਰਦੇ ਨੇ ਕੌਮ ਦੀ ਸ਼ਾਨ ਖਾਤਰ ਤੇ ਲੋਕੀ ਕਰਦੇ ਨੇ ਸਦਾ ਸਤਿਕਾਰ ਮੀਆਂ ਮੱਖਣ ਲਹਾਰ ਆਖੇ ਚੰਗੇ ਕਰਮ ਕਰ ਲਾ ਕਿਹੜਾ ਜੱਗ ਤੇ ਜੰਮਣਾ ਬਾਰ ਬਾਰ ਮੀਆਂ ਮੱਖਣ ਲਹਾਰ ਆਖੇ ਚੰਗੇ ਕਰਮ ਕਰ ਲਾ ਕਿਹੜਾ ਜੰਮਣਾ ਹੈ ਜੱਗ ਤੇ ਬਾਰ ਬਾਰ ਮੀਆਂ ਸੋ ਬਹੁਤ ਹੀ ਧੰਨਵਾਦੀ ਹਾਂ ਅਸੀਂ ਸਾਰੇ ਹੀ ਆਏ ਹੋਏ ਜਿੰਨੀਆਂ ਵੀ ਸੰਗਤਾਂ ਇਸ ਦਰਬਾਰ ਤੇ ਦੂਰੋਂ ਨੇੜਿਓਂ ਚੱਲ ਕੇ ਆਈਆਂ ਸਾਰਿਆਂ ਦੇ ਤਹਿ ਦਿਲੋਂ ਧੰਨਵਾਦੀਆਂ ਜੀ ਹਾਂ ਸਾਰੀਆਂ ਸੰਗਤਾਂ ਨੂੰ ਸੋ ਹੁਣ ਹਾਜ਼ਰੀ ਬਿਪਨ ਕਲਸੀ ਇੱਕ ਰਚਨਾ ਦੇ ਨਾਲ ਹਾਜ਼ਰੀ ਉਹਨਾਂ ਸਟੇਜ ਤੇ ਲੱਗੇ ਹੀ ਰਹਿਣ ਉਹਨਾਂ ਤੋਂ ਬਾਅਦ ਰਣਵੀਰ ਬਰਾਜ ਜੀ ਉਹ ਵੀ ਇੱਕ ਰਚਨਾ ਦੇ ਨਾਲ ਦਾਤਾ ਜੀ ਦੇ ਦਰਬਾਰ ਤੇ ਹਾਜ਼ਰੀ ਸੋ ਜਿੰਨੀ ਜਿੰਨੀ ਸਮਾਂ ਇਸ ਮੰਚ ਤੋਂ ਅਨਾਊਂਸ ਹੁੰਦਾ ਉਨੇ ਹੀ ਸਮੇਂ ਦੀ ਮਰਿਆਦਾ ਨੂੰ ਮੁੱਖ ਰੱਖਦੇ ਹੋਏ ਹਾਜ਼ਰੀ ਲਗਵਾਉਣੀ ਆ ਸੋ ਅੱਜ ਦੇ ਜਿਹੜੇ ਲੰਗਰ ਦੇ ਵਿੱਚ ਜਲੇਬੀਆਂ ਦਾ ਲੰਗਰ ਹੈ ਉਹ ਸਾਬਕਾ ਮੈਨੇਜਰ ਸਤਨਾਮ ਸਿੰਘ ਕਟਾਰੀਆਂ ਤੋਂ ਉਹਨਾਂ ਦੇ ਸਮੂਹ ਪਰਿਵਾਰ ਵੱਲੋਂ ਆਪਣੀਆਂ ਨੇਕ ਕਮਾਈਆਂ ਦੇ ਵਿੱਚੋਂ ਇਸ ਦਰਬਾਰ ਤੇ ਜਲੇਬੀਆਂ ਦੇ ਲੰਗਰ ਸੋ ਮੇਰੇ ਤਾਇਆ ਜੀ ਵੱਲੋਂ ਬਹੁਤ ਸਾਰਾ ਮਾਣ ਆਪਣੇ ਛੋਟੇ ਬੱਚੇ ਦਾ ਸੋ ਮਿਹਰਬਾਨੀ ਸ਼ੁਕਰੀਆ ਜੀ ਜਲੇਬੀਆਂ ਦਾ ਲੰਗਰ ਜਿਹੜਾ ਇਸ ਦਰਬਾਰ ਤੇ ਆ ਉਹ ਅੱਜ ਲੰਗਰ ਦੇ ਵਿੱਚ ਸਾਬਕਾ ਮੈਨੇਜਰ ਸਤਨਾਮ ਸਿੰਘ ਕਟਾਰੀਆਂ ਤੋਂ ਉਹਨਾਂ ਦੇ ਸਮੂਹ ਪਰਿਵਾਰ ਵੱਲੋਂ ਆਪਣੀਆਂ ਨੇਕ ਕਮਾਈਆਂ ਦੇ ਵਿੱਚੋਂ ਇਸ ਦਰਬਾਰ ਤੇ ਜਲੇਬੀਆਂ ਦਾ ਲੰਗਰ ਲਗਵਾਇਆ ਜਾਂਦਾ ਤੇ ਤਹਿ ਦਿਲੋਂ ਧੰਨਵਾਦੀ ਹਾਂ ਅਸੀਂ ਦਰਬਾਰ ਦੇ ਮੁੱਖ ਗੱਦੀ ਨਿਸ਼ੀਨ ਬਾਬਾ ਲਾਲ ਸ਼ਾਹ ਜੀ ਹੋਣਾ ਵੱਲੋਂ ਅਤੇ ਸਮੂਹ ਸੇਵਾਦਾਰਾਂ ਵੱਲੋਂ ਮਹਾਰਾਜ ਉਹਨਾਂ ਨੂੰ ਦਿਨ ਦੁੱਗਣੀਆਂ ਰਾਤ ਚੌਗਣੀਆਂ ਤਰੱਕੀਆਂ ਬਖਸ਼ੇ ਸੋ ਹੁਣ ਇੱਕ ਹਾਜ਼ਰੀ ਛੋਟਾ ਜਿਹਾ ਬੱਚਾ ਬਿਪਨ ਗੱਲ ਸੀ ਜਿੰਨੇ ਵੀ ਮੇਰੇ ਵੀਰ ਬਾਹਰ ਬੈਠੇ ਆ ਸਵੇਰ ਤੋਂ ਹੀ ਕੱਲ੍ਹ ਦੇ ਦਿਨਾਂ ਤੋਂ ਹੀ ਫੋਨ ਕਰ ਰਹੇ ਨੇ ਫੋਨ 'ਤੇ ਵਧਾਈਆਂ ਵੀ ਦੇ ਰਹੇ ਨੇ ਸਾਰੀ ਸੰਗਤ ਨੂੰ ਔਰ ਬਹੁਤ ਸਾਰਾ ਮਾਣ ਦੇ ਰਹੇ ਹੋ ਪੈਸਿਆਂ ਦੇ ਨਾਲ ਕਈ ਵੀਰਾਂ ਨੇ ਸੇਵਾ ਕੀਤੀ ਆ ਸਾਰੇ ਹੀ ਜਿੰਨੇ ਵੀਰ ਬਾਹਰੋਂ ਬੈਠੇ ਆ ਪਰਿਵਾਰ ਬੈਠੇ ਆ ਸਾਰਿਆਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਦਰਬਾਰ ਦੇ ਮੁੱਖ ਗੱਦੀ ਨਿਸ਼ੀਨ ਬਾਬਾ ਲਾਲ ਸ਼ਾਹ ਜੀ ਉਹਨਾਂ ਵੱਲੋਂ ਮਹਾਰਾਜ ਉਹਨਾਂ ਨੂੰ ਦਿਨ ਦੁੱਗਣੀਆਂ ਰਾਤ ਚੌਗੀਆਂ ਤਰੱਕੀਆਂ ਬਖਸ਼ੇ ਨੇਕ ਕਮਾਈਆਂ 'ਚ ਉਹਨਾਂ ਦੇ ਬਰਕਤਾਂ ਪਾਵੇ ਮਾਲਕ ਵੱਧ ਤੋਂ ਵੱਧ ਦੇਵੇ ਜੋ ਗਾਹਾਂ ਵੀ ਇਸੇ ਤਰ੍ਹਾਂ ਇਸ ਦਰਬਾਰਾਂ ਤੇ ਆਪਣੇ ਤਨ ਮਨ ਧਨ ਦੇ ਨਾਲ ਸੇਵਾ ਕਰਦੇ ਰਹਿਣ ਸੋ ਹੁਣ ਇੱਕ ਰਚਨਾ ਦੇ ਨਾਲ ਹਾਜ਼ਰੀ ਬਿਪਨ ਕਲਸੀ ਹੈਲੋ ਜਕਾਰਾ ਜਿੰਦਾ ਮੀਆਂ ਸ਼ਾਮ ਦਾਸ ਜੀ ਦਾ ਬੋਲ ਸੱਚੇ ਦਰਬਾਰ ਕੀ ਜੈ ਤੇਰੀਆਂ ਨੇ ਸਭੇ ਬੜਿਆਈਆਂ ਮੇਰੇ ਮਾਲਕਾ ਤੇਰੀਆਂ ਨੇ ਸਭੇ ਬੜਿਆਈਆਂ ਮੇਰੇ ਮਾਲਕਾ ਛੂਕ ਦੇ ਤੂਫਾਨਾਂ ਤੇ ਹਨੇਰੀਆਂ ਦੇ ਵਿੱਚ ਵੀ ਗੁੱਡੀਆਂ ਤੂੰ
कलसी परिवार चो कटारिया तो सो तह दिलो शुक्र गुजार छोटे छोटे बच्चों के जिन्हों के इन्ना हुनर आ स्टेज ते आके गाउणा परनीत हरमीत कौर जी Yeah.
ਦੀ ਨਾਰੀ ਨੂੰ ਸਿਰ ਦਾ ਤਾਜ ਬਣਾ ਕੇ ਦੱਸਿਆ, ਭੀਮ ਭਾਰਤ ਦੀ ਨਾਰੀ ਨੂੰ ਤੇ ਛੋਟੀ ਛੋਟੀਆਂ ਬੱਚੀਆਂ ਨੇ ਬਹੁਤ ਹੀ ਵਧੀਆ ਇਸ ਦਰਬਾਰ ਤੇ ਹਾਜ਼ਰੀ ਲਗਵਾਈ ਹੈ। ਸੋ ਮਿਹਰਬਾਨੀ ਸ਼ੁਕਰੀਆ ਜੀ ਸਾਡੇ ਇਸ ਦਰਬਾਰ ਤੇ ਅਖਬਾਰਾਂ ਦੀ ਦੁਨੀਆ ਤੋਂ ਜਿਨ੍ਹਾਂ ਨੇ ਇਸ ਅਖਬਾਰ ਦੇ ਵਿੱਚ ਖਬਰ ਨੂੰ ਲਾਉਣਾ ਹੈ, ਕੱਲ ਨੂੰ ਘਰ ਘਰ ਦੇ ਵਿੱਚ ਪਹੁੰਚਾਉਣਾ ਹੈ। ਲੇਖਰਾਜ ਜੀ, ਕੁਲਥਮ ਜੀ, ਉਹਨਾਂ ਨੂੰ ਵੀ ਜੀ ਆਇਆਂ ਜੀ, ਤਹਿ ਦਿਲੋਂ ਧੰਨਵਾਦੀ ਹਾਂ। ਹੋਰ ਸਾਡੇ ਵੀਰ ਮੇਲੇ ਦੀ ਕਵਰਿੰਗ ਨੂੰ ਕਰ ਰਹੇ ਨੇ, ਜਿਨ੍ਹਾਂ ਨੇ ਇਸ ਮੇਲੇ ਦੀ ਵੀਡੀਓ ਨੂੰ ਟੀਵੀ ਦੇ ਰਾਹੀਂ ਆਪ ਸਾਰੀਆਂ ਸੰਗਤਾਂ ਦੇ ਰੂਪ ਰੂਪ ਕਰਨਾ ਹੈ। ਸੋ ਤਹਿ ਦਿਲੋਂ ਧੰਨਵਾਦੀਆਂ ਸੀ ਸਾਰੇ ਹੀ ਆਏ ਹੋਏ ਪੱਤਰਕਾਰ ਵੀਰਾਂ ਦੇ। ਸੋ ਮੈਂ ਸੰਗਤ ਨੂੰ ਗੁਜ਼ਾਰਿਸ਼ ਕਰਾਂ ਕਿ ਗੁਰੂ ਕੇ ਲੰਗਰ ਜਿਹੜੇ ਆ ਉਹ ਥੋੜ੍ਹੇ ਸਮੇਂ ਬਾਅਦ ਧੁੱਟ ਵਰਤਾਏ ਜਾਣੇ ਹਨ। ਸੋ ਸਾਰੀਆਂ ਸੰਗਤਾਂ ਨੇ ਵਾਰੋ ਵਾਰੀ ਲੰਗਰ ਛੱਕ ਕੇ ਦੁਬਾਰੋ ਫਿਰ ਇਸੇ ਤਰ੍ਹਾਂ ਪੰਡਾਲ ਦੇ ਵਿੱਚ ਬਿਰਾਜਮਾਨ ਹੋਣਾ ਹੈ। ਦੇਰ ਸ਼ਾਮ ਤੱਕ ਇਸੇ ਤਰ੍ਹਾਂ ਇਹ ਜਿਹੜੀ ਮਹਿਫਲ ਆ ਇਹ ਚੱਲਦੀ ਰਹਿਣੀ ਹੈ ਪੀਰਾਂ ਫਕੀਰਾਂ ਦੀ ਰਹਿਨਮਈ ਹੇਠ। ਸੋ ਸਾਰੀ ਸੰਗਤ ਦੇ ਤਹਿ ਦਿਲੋਂ ਧੰਨਵਾਦੀ ਹਾਂ, ਬਹੁਤ ਹੀ ਪਿਆਰ ਤੇ ਸਤਿਕਾਰ ਦਾ ਸਬੂਤ ਦੇ ਰਹੇ ਹੋ। ਜਿੰਨੀਆਂ ਵੀ ਸੰਗਤਾਂ ਇਸ ਦਰਬਾਰ ਤੇ ਆਈਆਂ ਸਾਰੀਆਂ ਸੰਗਤਾਂ ਨੂੰ ਦੁਬਾਰੋ ਫਿਰ ਤੋਂ ਜੀ ਆਇਆਂ ਜੀ। ਸੋ ਹੁਣ ਇੱਕ ਰਚਨਾ ਦੇ ਨਾਲ ਰਣਵੀਰ ਬਰਾਜ ਜੀ, ਉਹਨਾਂ ਤੋਂ ਬਾਅਦ ਪੰਮਾ ਕੌਲਥਮ ਜੀ ਜੰਡਿਆਲੀ ਤੋਂ, ਜਿਨ੍ਹਾਂ ਨੇ ਸਿਟੀ ਕੇਬਲ ਦੇ ਰਾਹੀਂ ਆਪ ਜੀ ਨੂੰ ਇਹ ਮੇਲੇ ਦੀ ਜਿਹੜੀ ਵੀਡੀਓ ਦਿਖਾਲਣੀ ਹੈ, ਤੁਹਾਨੂੰ ਟਾਈਮ ਜਿਹੜਾ ਇਹਨਾਂ ਤੋਂ ਪੁੱਛ ਕੇ ਦੱਸ ਦਿੱਤਾ ਜਾਵੇਗਾ। ਸੋ ਜੇ ਕਿਸੇ ਨੇ ਵੀ ਮੇਰੇ ਵੀਰ ਨੇ ਵੀਡੀਓ ਨੂੰ ਦੇਖਣਾ ਹੋਵੇ, ਕੱਲ੍ਹ ਰਾਤ ਨੂੰ 9 ਵਜੇ ਸਿਟੀ ਕੇਬਲ 'ਤੇ ਇਸ ਮੇਲੇ ਦੀ ਵੀਡੀਓ ਨੂੰ ਦਿਖਾਲਿਆ ਜਾਣਾ ਹੈ। ਸੋ ਤਹਿ ਦਿਲੋਂ ਧੰਨਵਾਦੀਆਂ ਅਸੀਂ ਜਿੰਨੇ ਵੀ ਪੱਤਰਕਾਰ ਵੀਰ ਇਸ ਦਰਬਾਰ ਦੀ ਮੇਲੇ ਦੀ ਵੀਡੀਓ ਨੂੰ ਕਵਰਿੰਗ ਕਰ ਰਹੇ ਨੇ। ਸੋ ਮਿਹਰਬਾਨੀ ਸ਼ੁਕਰੀਆ ਜੀ। ਸੋ ਹੁਣ ਇੱਕ ਰਚਨਾ ਰਣਵੀਰ ਬਰਾਜ ਜੀ। ਉਹ ਪਾਗੀ ਹੁੰਦੇ ਕੋੜਦੇ ਨੇ ਮਾਂ ਬਾਪ ਤੋਂ ਮੁਖ ਜੋ ਮੋੜਦੇ ਨੇ, ਉਹ ਪਾਗੀ ਹੁੰਦੇ ਕੋੜਦੇ ਨੇ ਮਾਂ ਬਾਪ ਤੋਂ ਮੁਖ ਜੋ ਮੋੜਦੇ ਨੇ, ਉਹ ਪਾਗੀ ਹੁੰਦੇ ਕੋੜਦੇ ਨੇ ਮਾਂ ਬਾਪ ਤੋਂ ਮੁਖ ਜੋ ਮੋੜਦੇ ਨੇ, ਉਹ ਪਾਗੀ ਹੁੰਦੇ ਕੋੜਦੇ ਨੇ ਮਾਂ ਬਾਪ ਤੋਂ ਮੁਖ ਜੋ ਮੋੜਦੇ ਨੇ, ਤੇ ਦੁੱਧ ਦਾ ਨਾ ਸਕਦਾ ਦੇਣ ਕੋਈ, ਤੇ ਦੁੱਧ ਦਾ ਨਾ ਸਕਦਾ ਦੇਣ ਕੋਈ ਸਾਰੀ ਦੁਨੀਆ ਤੇ, ਉਹ ਮਾਪਿਆਂ ਤੋਂ ਵੱਧ ਕੇ ਚੀਜ਼ ਨਾ ਕੋਈ ਪਿਆਰੀ ਦੁਨੀਆ ਤੇ, ਮਾਪਿਆਂ ਤੋਂ ਵੱਧ ਕੇ ਚੀਜ਼ ਨਾ ਹੁੰਦੀ ਪਿਆਰੀ ਦੁਨੀਆ ਤੇ, ਮਾੜੀ ਸੁਸਾਇਟੀ ਚੋਰੀ ਨਸ਼ਿਆਂ ਦੇ ਵਿੱਚ ਪੈਂਦਾ ਜੀ, ਜਿਹੜਾ ਪੁੱਤ ਕਹਿੰਦੇ ਮਾਂ ਬਾਪ ਦੀ ਸਾਰੀ ਨਾ ਲੈਂਦਾ ਜੀ, ਮਾੜੀ ਸੁਸਾਇਟੀ ਚੋਰੀ ਨਸ਼ਿਆਂ ਦੇ ਵਿੱਚ ਪੈਂਦਾ ਜੀ, ਉਹ ਰਹਿੰਦਾ ਏ ਰੱਬ ਨਾਲ ਜਿਨੇ ਜਿੰਦ, ਰਹਿੰਦਾ ਏ ਰੱਬ ਨਾਲ ਜਿਨੇ ਜਿੰਦ ਵਾਰੀ ਦੁਨੀਆ ਤੇ, ਮਾਪਿਆਂ ਤੋਂ ਵੱਧ ਕੇ ਚੀਜ਼ ਨਾ ਕੋਈ ਪਿਆਰੀ ਦੁਨੀਆ ਤੇ, ਮਾਪਿਆਂ ਤੋਂ ਵੱਧ ਕੇ ਚੀਜ਼ ਨਾ ਹੁੰਦੀ ਪਿਆਰੀ ਦੁਨੀਆ ਤੇ, ਉਹ ਬੰਦਾ ਨਾ ਕਦੇ ਲੇਖਾਂ ਤੋਂ
जगत हरिदाजी ओ बंदा ना कदे लेखा तो जगत हरिदाजी रेंदा ए रब नाल जिने जिंद रेंदा ए रब नाल जिने जिंद वारी दुनिया ते ओ मापिया तो वध के चीज ना कोई प्यारी दुनिया ते मापिया तो वध के चीज ना हुंदी प्यारी दुनिया ते दे ना विराज कहे एक वारी तुर गए मापे मिल दे ना विराज कहे एक वारी तुर गए मापे मिल दे ना देना विराज कहे एक बारी तुर गए मापे मिल देना चक्रामू वाला कहे कदे मापे मिल देना ओ मुड़के ना ए लौण कदे भी मुड़के ना ए लौण कदे भी उड़ारी दुनिया ते मापिया तो वध के चीज ना कोई प्यारी दुनिया ते मापिया तो वध के चीज ना हुंदी प्यारी दुनिया ते ओ लोको प्यारी दुनिया ते ओ मुंडेओ प्यारी दुनिया ते ओ मित्रो प्यारी दुनिया ते ओ मुंडेओ प्यारी दुनिया ते जो मापिया की पग रोल दियां ओ धियां नहीं हुंदियां जो मापिया की पग रोल दियां ओ धियां नहीं हुंदियां सरवण वर्गे पुत जमणे नहीं मैं कह नहीं सकता पर इन्नी गल भी कहण तो मैं रह नहीं सकता कि जेडे नीमा कहिंदे होरां नूं कदे उपर नहीं हुंदे जेडे दिल दिखाउंदे मापियां दा ओ कदे पुत्तर नहीं हुंदे जेडे दिल दिखाउंदे मापियां दा कदे पुत्तर नहीं हुंदे सो बहुत ही वधिया हाजरी लगा के गए ने रणवीर बराज जी सो हुण दो रचनावां दे नाल हाजरी पम्मा कौलथम जी जिथे भी मेरी आवाज़ नूं सुणदा है पम्मा कौलथम जी उन्हां तों बाद राजदीप अटवाल जी वह भी इस दरबार से हाजरी जिन्नी भी संगत दरबार से हाजरी भर रही है सारिया संगतां नूं अज्ज सलाना जोड़ मेले की लख लख मुबारकबाद दिंदे हां मेरे तो पहला भी बहुत अच्छे फनकार गा के गए ने मेरे तो बाद भी बहुत अच्छे अच्छे गवैये बैठे ने जिस दरबार से हाजरी लगाउणगे गद्दी छीन बाबा जी ने भी बहुत बहुत अज्ज इस मेले की मुबारकबाद सो दो रचनावां दा टाइम मैं ज़्यादा गल नहीं करांगा सो पहला मालक दे चरणां दे विच सजदा सलाम उस तो बाद फिर रिश्तां दी गल करांगा के जद भुलिया फटकिया मैं होवां इंसान गलतियां दा पुतला है जिस वेले गलती करदा फिर मालक जगाउंदा हाथ फड़दा है रास्ता दिखाउंदा है के जद भुलिया फटकिया मैं होवां